कहते हैं कि सिखां दे विच कड़े नूं लैके बहुत जिहड़ी आ श्रद्धा रखी जाती है, क्योंकि पंज ककार जिहड़े ने बख्शे गए हैं। पर दूजे पासे उस कड़े नूं जे कोई लहावे, कोई उहदे ते किंतु परंतु करे तां बड़े सवाल उठते हैं। तस्वीर दिखा देवां कि निम दे उत्ते नौजवान जिहड़े सीगे अंदर पेपर देण गए ने, वो इतने मजबूरन कहते कड़े टांग के गए हैं। सवेरे जो भाई साहब जी इतों जा रहे थे, उन्होंने देखा तो पूछा भी ये क्यों लहाए ने, पर अगों उन्होंने कहा पुलिस मुलाजमान ने कहा कि पॉलिसी हैगी आ, सरकार ने यह पहले ही क्या होंगे कि उतार के जाने चाहिए आ। मैं बाग शहीदा तो मारिया इदा दी लंघ रहे थे, मैं कड़े टंगे देखे तो मैं पूछा भी ये की गल, कहते भी इतने ना कड़े लवा रहे हैं, आग टंगाए हुए ने इन्होंने, तो वो फिर बंदे कहते सारे लवा रहे हैं। कहते भी बड़ा अजीब जहा लग्या भी इतने बच्चे कड़े ना इतने दरखत उत्ते कड़े टंगन डे सारे, मैं भी रेडी भी मैं पता करके आवा जाके, तो इतने आया पुलिस वाले मुलाजम खड़े ने, उन्होंने पूछा मैं भी अंकल जी भी इतने पता लगे भी कड़े कुड़े लवा डे इतने सारे लोगों के बच्चों के, वो कहते भी साडा तो कम लॉ एंड ऑर्डर का कम है भी सानू ये बारे कोई जानकारी नहीं हैगी। चलो कोई भी गवर्नमेंट दी गाइडलाइनस होणगियां भी तुसीं अपनी बैट ला के जाओ या कोई चीनियां ना पाओ वो मैं मानता, पर कड़ा तो साढ़े एक मतलब रिलीजियस सिंबल आ, ये तो असं तुम चाहे मुसलमान बंद की टोपी नहीं लवा सकते, तो सरदार का कड़ा कुछ का जनेऊ नहीं लवा सकते, ये चीज़ा परसनल चीज़ा नहीं है, साडा रिलीजियस सिंबल है, ये किवें लवा देंगे। पंजाब शांतमई इलाका साडा वधिया जगह, ऐसी छोटी छोटिया मतलब गलतियां करके मतलब बिना मतलब माहौल खराब करने का टाइम लगता, हूँ असी तो अपने तौर पर चीज़ को चकना ही है, असं अपनी ड्यूटी समझते हैं भी जे असी नहीं चकेंगे फिर कौन चकूगा जी। पंजाबी लोग चैनल के नाल तुसी जुड़े हुए हो, मैं तुहाडे नाल जगसीर सिंह। कहिंदे ने कि सिखां दे विच कड़े नूं लैके बहुत जिहड़ी आ श्रद्धा रखी जांदी, क्योंकि पंज ककार जिहड़े ने बख्शे गए ने, पर दूजे पासे उस कड़े नूं जे कोई लहावे, कोई उहदे ते किंतु परंतु करे तां बड़े सवाल उठते हैं। इस दे उत्ते पहलां बहुत सारियां खबरां लग चुकियां ने, अज एक चंडीगढ़ दे विच होर बड़े थावां दे उत्ते पेपर सीगा फायर ब्रिगेड दा, तां इस दे विच जिहड़े नौजवान आए सीगे, मुंडे कुड़ियां आए सीगे, उन्हां दे जिहड़े ने हत्थां दे विचों कड़े लुहा दित्ते गए, इसका जिहड़ा इतराज़ करन लग गए चंडीगढ़ दे जिहड़े वासी ने। असीं गलबात करांगे, पहलां मैं एक बार तस्वीर दिखा देवां कि निम दे उत्ते नौजवान जिहड़े सीगे अंदर पेपर देण गए ने, वो इत्थे मजबूरन कहिंदे कड़े टांग के गए ने। सवेरे जदों भाई साहब जी इत्थों जा रहे सीगे, उन्होंने देखिया तो पुछया भी ये क्यों लुहाए ने, पर अगों उन्होंने कहा पुलिस मुलाजमान ने कहा कि पॉलिसी हैगी आ, सरकार ने ये पहले ही क्या होंगे कि उतार के जाने चाहिए आ, पर जे अमृतधारी ने उन्होंने नहीं लहाँदे कहते, पर जे दूजे नौजवान ने कहते उन्होंने हत्थों चो कड़े लहा देंगे ने, पर असी इन्हों तो समझने की कोशिश करेंगे इन्होंने इतराज़ किया कि सिखी दे चीज़ों के नाल भावनावें दे नाल खिलवाड़ कर रहे, इस तरीके दे नाल नहीं होना चाहिए। भाई साहब जी की नाम है? मेरा नाम गुरचरण सिंह जी। गुरचरण जी तुम इतों सवेर वेले गुजर रहे थे, तुम्हें ये कड़े दिखे तो यह फिर तुम्हें की लग्या भी ये चीज़ है? नहीं वह गलत है, मैं तो बाग शहीदा तो मारिया इदा दी लंघ रहे थे, मैं कड़े टंगे देखे तो मैं पूछा भी ये की गल, कहते भी इतने ना कड़े लवा रहे ने, आग टंगाए हुए ने इन्होंने, तो वो फिर बंदे कहते सारे लवा रहे ने। दस इन्होंने कहते मैनू बड़ा ओपरा लग्या, ये आप अमृतधारी ने जी, ये गुरद्वारा साहब तो आ रहे थे, अजी पिछे ही रहने इतने, तो ये कहते भी बड़ा अजीब जहा लग्या भी इतने बच्चे कड़े ना इतने दरखत उत्ते कड़े टंगन डे सारे, मैं भी रेडी भी मैं पता करके आवा जाके, तो इतने आया पुलिस वाले मुलाजम खड़े ने, उन्होंने पूछा मैं भी अंकल जी भी इतने पता लगे भी कड़े कुड़े लवा डे इतने सारे लोगों के बच्चों के, वो कहते भी साडा तो कम लॉ एंड ऑर्डर का कम है भी सानू ये बारे कोई जानकारी नहीं हैगी। फिर मैं सोचा भी चलो लोकल होर बंदियां नूं गुरद्वारा साहब चो इकट्ठा किया जाए, फिर मैं सोचा भी चलो कई बार हुंदा भी जब तक मैनू पूरी चीज़ की कलैरिटी नहीं हैगी तो मैं फिर एवें बिना मतलब तो आप गल मतलब वो कंट्रोवर्शियल चीज़ ना बनाईए, तो करके फिर मैं अपने जो मेरे जानकार से या मेरे लोकल मैंने नंबर से पत्रकार के तो उन्होंने दिता भी तुम अपने तौर पर इन्हों तो पुछो भी इन्हों को कोई इंस्ट्रक्शन वगैरह है इस तरह दियाँ भी कड़े तुम लवा सकते हो या नहीं लवा सकते, तो बस यही ता ही मैं तुम इतने तुम जानकारी दी है, तो तुम आप इन्हों तो जो दो बजे छुट्टी होनी बच्चों की लगता है ये चीज़ कड़ा लहाया गया, ये भी कहा जा रहा कि कोई सरकार वालों गाइडलाइनस होंदिया ने पॉलिसी भी होंगी है कि कड़ा लहा सकते ज नहीं लहा सकते, तो यह कड़ा इतने नौजवान आप ही ला के गए जो कहा गया से भी तुम इतने धार दौ? नहीं उन्होंने तो यही कहा अंकल जी सानू उन्होंने अंदरों कहा भी तुम कड़ा पा के नहीं जा सकते, तो चलो कोई भी गवर्नमेंट दी गाइडलाइनस होणगियां भी तुम अपनी बैट ला के जाओ या कोई चीनियां ना पाओ वो मैं मानता, पर कड़ा तो साढ़े एक मतलब रिलीजियस सिंबल आ,
ਤੁਸੀਂ ਚਾਹੇ ਮੁਸਲਮਾਨ ਮੰਦਿਰ ਦੀ ਟੋਪੀ ਨਹੀਂ ਲਵਾ ਸਕਦੇ ਤੇ ਸਰਦਾਰ ਦਾ ਕੜਾ ਕਿਸੇ ਦਾ ਜਨੇਊ ਨਹੀਂ ਲਵਾ ਸਕਦੇ। ਇਹ ਚੀਜ਼ਾਂ ਤਾਂ ਪਰਸਨਲ ਚੀਜ਼ਾਂ ਨੇ ਹੈਗੀਆਂ, ਸਾਡਾ ਰਿਲੀਜਨ ਸਿੰਬਲ ਹੈ, ਇਹ ਕਿਵੇਂ ਲਵਾ ਦੇਣਗੇ। ਤਾਂ ਮੈਨੂੰ ਬੜਾ ਅਫਸੋਸ ਆ ਲੱਗਾ, ਮੈਂ ਕਮਾਲ ਦੀ ਹੋ ਗਈ ਵੀ ਅਸੀਂ ਤਾਂ ਵੀ ਇੱਥੇ ਵੀ ਇਹ ਚੀਜ਼ ਹੋ ਸਕਦੀ ਆ। ਤਾਂ ਫਿਰ ਮੈਂ ਚਾਹੁੰਦਾ ਵੀ ਮੈਂ ਜਿਹੜੇ ਪ੍ਰੈਸ ਵਾਲਾ ਸਾਡਾ ਸਾਡੇ ਮੇਰੇ ਜਿਹੜੇ ਆਪਣੇ ਜਿਹੜੇ ਪ੍ਰੈਸ ਵਾਲੇ ਬੰਦੇ ਨੇ, ਦੋਸਤ ਨੇ, ਇਹ ਇਹਨਾਂ ਨੂੰ ਵੀ ਇਹਨਾਂ ਨੂੰ ਪੁੱਛੋ, ਇਹਨਾਂ ਨੂੰ ਵੀ ਇਹਨਾਂ ਕੋਲ ਕੋਈ ਇਸ ਤਰ੍ਹਾਂ ਦੀ ਗਾਈਡਲਾਈਨਸ ਹੈਗੀਆਂ ਨੇ। ਪੁਲਿਸ ਨੇ ਤਾਂ ਆਪਣਾ ਕੰਮ ਕਰਨਾ ਜੀ, ਇਹ ਤਾਂ ਇਹਨਾਂ ਨੇ ਜੋ ਗਾਈਡਲਾਈਨ ਦਿੱਤੀਆਂ ਨੇ ਵੀ ਤੁਸੀਂ ਕੜੇ ਲਾ ਕੇ ਜਾਓ, ਨਹੀਂ ਤਾਂ ਹੁਣ ਜਿਹੜਾ ਬੱਚਾ ਅੰਮ੍ਰਿਤਸਰ ਤੋਂ ਬੱਚੇ ਆਏ ਹੋਏ ਨੇ, ਹੁਣ ਉਹ ਬੱਚਾ ਕਿੱਥੇ ਕੜਾ ਲਾਵੇ ਆਪਣਾ? ਉਹ ਕੋਈ ਇੱਥੇ ਟੰਗ ਗਿਆ, ਉੱਥੇ ਟੰਗ ਗਿਆ, ਹੁਣ ਨਾ ਤਾਂ ਉਹ ਲੜ ਸਕਦੇ ਨੇ ਇੱਥੇ, ਕਿਉਂਕਿ ਅਗਲੇ ਦਾ ਤਿਆਰੀਆਂ ਕੀਤੀਆਂ ਹੁੰਦੀ ਪੇਪਰ ਦੀਆਂ ਵਾਹਵਾ ਟਾਈਮ ਤੋਂ। ਹੁਣ ਅਗਲਾ ਮੌਕੇ 'ਤੇ ਆ ਕੇ ਬਗਾਨੇ ਸ਼ਹਿਰ 'ਚ ਅਗਲਾ ਕਹਿੰਦਾ ਚਲੋ ਲਾ ਹੀ ਦਿਓ। ਮਤਲਬ ਇਹ ਚੀਜ਼ ਜਿਵੇਂ ਦੇਖੀ ਜਾਵੇ ਸਿੱਧਾ ਹੀ ਰਿਲੀਜੀਅਸ ਦੇ ਉੱਤੇ ਉਹ ਹੈ। ਇਹ ਵੀ ਇੱਕ ਸੁਣਨ ਦੇ ਵਿੱਚ ਆ ਰਿਹਾ ਕਿ ਅੰਮ੍ਰਿਤਧਾਰੀ ਨੂੰ ਇਹਨੂੰ ਰੋਕ ਹੁੰਦੀ, ਅੰਮ੍ਰਿਤਧਾਰੀ ਦੀ ਕਿਰਪਾਨ ਹੀ ਪਾਈ ਹੁੰਦੀ ਹੈ, ਕਹਿੰਦੇ ਕੜਾ ਵੀ ਪਾਇਆ। ਸੁਣਿਆ ਜੀ ਕੋਈ ਐਸੀਆਂ ਗਾਈਡਲਾਈਨਸ ਨੇ ਵੀ ਅੰਮ੍ਰਿਤਧਾਰੀ ਤੋਂ, ਇਹਦਾ ਹੁਣ ਜੋ 2 ਵਜੇ ਤੋਂ ਬਾਅਦ ਬੱਚੇ ਬਾਹਰ ਆਉਣਗੇ ਅੰਮ੍ਰਿਤਧਾਰੀ, ਤੁਸੀਂ ਉਹਨਾਂ ਨੂੰ ਪੁੱਛਿਓ ਵੀ ਇਹਨਾਂ ਦੇ ਲਾਏ ਕਿ ਨਹੀਂ ਲਵਾਏ। ਮੈਂ ਤਾਂ 1-2 ਜਾਣੇ ਨੂੰ ਪੁੱਛਿਆ, ਉੱਥੇ ਸਾਹਮਣੇ ਅੰਕਲ ਜੀ ਸੀਗੇ ਹੱਥ 'ਚ ਕੜਾ ਫੜਿਆ ਹੋਇਆ ਸੀਗਾ, ਮੈਂ ਅੰਕਲ ਜੀ ਆ ਕੜਾ ਲਾਤਾ ਵੀ ਕੜਾ, ਕਹਿੰਦੇ ਮੇਰੇ ਬੇਟੇ ਦਾ ਜੀ, ਇਹਨਾਂ ਨੇ ਅੰਦਰ ਜਾਣ ਨਹੀਂ ਦਿੱਤਾ ਉਹਨਾਂ ਨੂੰ ਕੜਾ ਪਾ ਕੇ। ਕੜੇ ਦੇ ਨਾਲ ਕੀ ਸਮਝ ਵੀ ਕੜੇ ਨਾਲ ਕੀ ਪ੍ਰੋਬਲਮ ਹੈ? ਕੋਈ ਚੀਜ਼ ਹੋਵੇ, ਕੋਈ ਬੰਦਾ ਨਕਲ ਮਾਰਨ ਲਈ ਬੈਲਟ 'ਤੇ ਲਿਖੇ ਜਾ ਸਕਦਾ ਜਾਂ ਕਿਸੇ ਹੋਰ ਚੀਜ਼ 'ਤੇ, ਕੜੇ ਦਾ ਤਾਂ ਕੋਈ ਮੈਨੂੰ ਲੱਗਦਾ ਨਹੀਂ। ਔਰ ਵੈਸੇ ਵੀ ਇਹ ਮੁੱਦਾ ਬਹੁਤ ਟਾਈਮ ਤੋਂ ਇੰਨਾ ਰੌਲਾ ਪੈ ਰਿਹਾ ਇਸ ਚੀਜ਼ ਦਾ, ਇਹਦੇ 'ਤੇ ਤਾਂ ਸਰਕਾਰ ਨੂੰ ਉਲਟਾ ਜ਼ਿਆਦਾ ਧਿਆਨ ਦੇਣਾ ਚਾਹੀਦਾ ਵੀ ਅਸੀਂ ਘੱਟੋ ਘੱਟ ਇਸ ਤਰ੍ਹਾਂ ਦੀ ਚੀਜ਼ਾਂ ਨਾਲ ਮਤਲਬ ਛੇੜਛਾੜ ਨਾ ਕਰੀਏ ਵੀ ਜਿਹਦੇ ਨਾਲ ਕੋਈ ਰਿਲੀਜੀਅਸ ਕੰਟਰੋਵਰਸੀ ਸ਼ੁਰੂ ਹੋਵੇ। ਪੰਜਾਬ ਸ਼ਾਂਤਮਈ ਇਲਾਕਾ ਸਾਡਾ, ਵਧੀਆ ਜਗ੍ਹਾ, ਇਹੋ ਜਿਹੀਆਂ ਛੋਟੀ ਛੋਟੀਆਂ ਮਤਲਬ ਗਲਤੀਆਂ ਕਰਕੇ ਮਤਲਬ ਬਿਨਾਂ ਮਤਲਬ ਮਾਹੌਲ ਖਰਾਬ ਕਰਨ ਦਾ ਟਾਈਮ ਲੱਗਦਾ। ਹੁਣ ਅਸੀਂ ਤਾਂ ਆਪਣੇ ਤੌਰ 'ਤੇ ਚੀਜ਼ ਨੂੰ ਚੱਕਣਾ ਹੀ ਹੈ, ਅਸੀਂ ਆਪਣੀ ਡਿਊਟੀ ਸਮਝਦੇ ਹਾਂ ਵੀ ਜੇ ਅਸੀਂ ਨਹੀਂ ਚੱਕਾਂਗੇ ਫਿਰ ਕੌਣ ਚੱਕੂਗਾ ਜੀ? ਤੁਸੀਂ ਅੱਜ ਦੇਖਿਆ ਅਤੇ ਤੁਹਾਡੇ ਫਾਦਰ ਸਾਹਿਬ ਨੇ ਦੇਖਿਆ, ਤੁਹਾਨੂੰ ਦੱਸਿਆ ਕਿ ਇੱਥੇ ਕੜੇ ਟੰਗੇ ਹੋਏ ਨੇ, ਤੁਸੀਂ ਇੱਥੇ ਮਨ ਖਰਾਬ ਹੋਏ? ਮੈਂ ਬਿਲਕੁਲ ਘਰੋਂ ਉੱਠ ਕੇ ਮੈਂ ਪਹਿਲੇ ਇੱਧਰ ਆਇਆ ਜੀ, ਇੱਧਰ ਆ ਕੇ ਮੈਂ ਡੈਡੀ ਮੈਂ ਦੇਖ ਕੇ ਆਉਣਾ ਵੀ ਇਹ ਕਿਵੇਂ ਹੋ ਸਕਦਾ ਵੀ ਇਹ ਚੀਜ਼ਾਂ ਹੋ ਨਹੀਂ ਸਕਦੀਆਂ। ਮੈਂ ਤਾਂ ਬੜਾ ਹੈਰਾਨ ਹਾਂ ਵੀ ਕੜੇ ਵੀ ਲਵਾ ਕੇ ਇੱਥੇ ਟੰਗਦੇ ਆ, ਕੱਲ੍ਹ ਨੂੰ ਕਹਿਣਗੇ ਪੱਗਾਂ ਲਾ ਦਿਓ, ਪਰਸੋਂ ਕਹਿਣਗੇ ਜੀ ਟੋਪੀਆਂ ਲਾ ਦਿਓ, ਮੁਸਲਮਾਨਾਂ ਨੂੰ ਫਿਰ ਕਹਿਣਗੇ ਜੇਹੂੰ ਲਾ ਦਿਓ। ਅਸੀਂ ਤਾਂ ਸਭ ਦਾ ਸਤਿਕਾਰ ਕਰਦੇ ਹਾਂ, ਬਟ ਇਹ ਛੋਟੀਆਂ ਇਹ ਗਲਤੀਆਂ ਨਹੀਂ ਹੈਗੀਆਂ, ਇਹ ਜਾਣ ਬੁੱਝ ਕੇ ਮੈਨੂੰ ਲੱਗਦਾ ਕੋਈ ਨਾ ਕੋਈ ਇਸ ਤਰ੍ਹਾਂ ਦੀਆਂ ਮਤਲਬ ਕਿੰਤੂ ਪਰੰਤੂ ਵਾਲੀ ਚੀਜ਼ਾਂ ਵਿੱਚ ਪਾ ਦਿੰਦੇ ਆ। ਇਹ ਫਿਰ ਕਿਉਂ ਕ੍ਰੀਏਟ ਕੀਤਾ ਜਾ ਰਿਹਾ ਕਿ ਲੱਗਦਾ ਕਿ ਕਿਸੇ ਵੀ ਤਰ੍ਹਾਂ ਦੀ, ਭਾਵੇਂ ਤੁਸੀਂ ਮੁਸਲਮਾਨ ਦੀ ਗੱਲ ਕੀਤੀ, ਭਾਵੇਂ ਜਨੇਊ ਦੀ ਗੱਲ ਕੀਤੀ, ਕਿ ਧਾਰਮਿਕ ਭਾਵਨਾ ਨੂੰ ਭੜਕਾਉਣ ਦੀ ਕੋਸ਼ਿਸ਼ ਆ ਜਾਂ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ? ਜੇ ਦੇਖੋ ਪੇਪਰ ਤੁਸੀਂ ਔਰਗਨਾਈਜ਼ ਕਰਦੇ ਹੋ, ਇਹਨਾਂ ਨੇ ਸਿਆਣੇ ਬੰਦੇ ਉੱਪਰ ਬੈਠੇ ਆ, ਪੜ੍ਹੇ ਲਿਖੇ ਬੰਦੇ ਆ, ਉਹਨਾਂ ਨੂੰ ਪਹਿਲੇ ਵੀ ਬਠਿੰਡੇ 'ਚ ਸ਼ਾਇਦ ਇਹ ਰੌਲਾ ਪਿਆ ਇਸ ਚੀਜ਼ ਦਾ, SGB ਦੇ ਧਿਆਨ 'ਚ ਵੀ ਗਈ ਇਹ ਚੀਜ਼। ਕੜੇ ਵਾਲਾ ਮੁੱਦਾ ਤਾਂ ਤੁਸੀਂ ਦੇਖੋ ਵੀ ਹਰ ਚੌਥੀ ਖਬਰ ਕੜੇ ਵਾਲੀ ਉੱਡਦੀ ਹੈ, ਇਹਦਾ ਮਤਲਬ ਸਰਕਾਰ ਅਗਰ ਇਸ ਚੀਜ਼ ਨੂੰ ਬੜੇ ਅਣਗੌਲਿਆਂ ਕਰਦੀ ਹੈ ਵੀ ਇਸ ਚੀਜ਼ 'ਤੇ ਧਿਆਨ ਨਹੀਂ ਦਿੰਦੀ, ਗੱਲ ਨਹੀਂ ਸੁਣਦੀ ਕਿਸੇ ਦੀ, ਜਾਂ ਮਤਲਬ ਉਹ ਫਿਰ ਤਾਂ ਮਤਲਬ ਉਹਨਾਂ ਜਾਣ ਬੁੱਝ ਕੇ ਉਹ ਚਾਹੁੰਦੇ ਵੀ ਕੋਈ ਨਾ ਕੋਈ ਕੰਟਰੋਵਰਸੀ ਹੋਵੇ, ਨਹੀਂ ਤਾਂ ਮੈਨੂੰ ਕੀ ਲੋੜ ਆ, ਮੈਂ ਘਰੇ ਬੈਠਾ ਸੀ AC 'ਚ ਆਰਾਮ ਨਾਲ। ਮੈਂ ਉੱਠ ਕੇ ਮੈਂ ਫਾਦਰ ਸਾਹਿਬ ਨੂੰ ਲੈ ਕੇ, ਅਸੀਂ 2 ਜਣੇ ਖੜੇ ਹਾਂ ਜੀ ਫਿਲਹਾਲ ਇੱਥੇ, ਬਾਕੀ ਤਾਂ ਚਲੋ ਉਹਨਾਂ ਨਾਲ ਲੋਕ ਹੋਰ ਆਏ ਹੋਏ ਨੇ, ਅਸੀਂ 2 ਖੜੇ ਹਾਂ ਇੱਥੇ। ਸਾਨੂੰ ਠੇਸ ਪਹੁੰਚੀ ਤਾਂ ਹੀ ਅਸੀਂ ਆਏ ਹਾਂ ਜੀ ਇੱਥੇ। ਤਾਂ ਸਾਫ ਤੌਰ 'ਤੇ ਇਹਨਾਂ ਦਾ ਇਹ ਕਹਿਣਾ ਕਿ ਜਿਸ ਤਰੀਕੇ ਦੇ ਨਾਲ ਨੌਜਵਾਨ ਦੂਰ ਦੁਰਾਡੇ ਤੋਂ ਇੱਥੇ ਪਹੁੰਚੇ ਨੇ ਕਿਉਂਕਿ ਪੇਪਰ ਦੇਣ ਆਏ ਨੇ, ਅਗਰ ਜੇ ਉਸ 'ਤੇ ਕਿੰਤੂ ਪਰੰਤੂ ਕਰੇਗਾ ਉਸਦਾ ਟਾਈਮ ਵੀ ਜ਼ਾਇਆ ਹੋਏਗਾ, ਤਾਂ ਉਹ ਪੇਪਰ ਦੇ ਵਿੱਚ ਜਿਸ ਤਰੀਕੇ ਨਾਲ ਉਹ ਪੇਪਰ ਦੇਣਾ ਚਾਹੁੰਦਾ ਉਹ ਵੀ ਨਹੀਂ ਦੇ ਪਾਏਗਾ। ਤਾਂ ਇੱਥੇ ਆ ਕਿ ਮਜਬੂਰਨ ਆਪਣੇ ਕੜੇ ਜਿਹੜੇ ਨੇ ਦਰੱਖਤਾਂ ਦੇ ਉੱਤੇ ਟੰਗ ਕੇ ਜਾ ਰਿਹਾ, ਕਿਸੇ ਨੂੰ ਫੜਾ ਕੇ ਜਾ ਰਿਹਾ, ਕੋਈ ਫਾਦਰ ਆਇਆ ਹੋਇਆ, ਕੋਈ ਭਰਾ ਆਇਆ ਹੋਇਆ, ਉਹ ਆਪਣੇ ਹੱਥਾਂ ਦੇ ਵਿੱਚ ਬੈਗਾਂ ਦੇ ਵਿੱਚ ਪਾਈ ਬੈਠੇ ਨੇ। ਪਰ ਇਹ ਕਹਿੰਦੇ ਇਸ ਤਰੀਕੇ ਨਾਲ ਨਹੀਂ ਹੋਣਾ ਚਾਹੀਦਾ, ਇਹ ਧਾਰਮਿਕ ਚਿੰਨ੍ਹਾਂ ਨੂੰ ਇਸ ਤਰੀਕੇ ਦੇ ਨਾਲ ਟਾਰਗੇਟ ਨਹੀਂ ਕਰਨਾ ਚਾਹੀਦਾ। ਬਹੁਤ ਸਾਰੇ ਨੌਜਵਾਨ ਜਿਹੜੇ ਅੰਦਰ ਗਏ ਨੇ ਉਹ ਕੜੇ ਉਤਾਰ ਉਤਾਰ ਕੇ ਗਏ ਨੇ, ਪਰ ਇਸ ਨੂੰ ਇਹ ਵੀ ਕਿਹਾ ਕਿ ਅਸੀਂ ਧਾਰਮਿਕ ਰੰਗਤ ਨਹੀਂ ਦੇਣਾ ਚਾਹੁੰਦੇ, ਪਰ ਜਿਹੜੀ ਚੀਜ਼ ਗੱਲ ਹੈ ਤਾਂ ਉਹ ਗੱਲ ਹੈ, ਪਰ ਇਸ ਤਰੀਕੇ ਨਾਲ ਨਹੀਂ ਹੋਣਾ ਚਾਹੀਦਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰ ਦਿਓ, ਇਸ ਦੇ ਉੱਤੇ ਇਹ ਵੀ ਹੈ ਕਿ ਇਸ ਤਰੀਕੇ ਦੇ ਨਾਲ ਹੋਣਾ ਚਾਹੀਦਾ, ਕੜੇ ਲਵਾਉਣੇ ਚਾਹੀਦੇ ਨੇ ਜਾਂ ਨਹੀਂ, ਕਿਉਂਕਿ ਇੱਕ ਤਰਫਾ ਜੇ ਅਗਰ ਸਰਕਾਰ ਦੀ ਪਾਲਿਸੀ ਦੇਖੀ ਜਾਵੇ ਉਹ ਵੀ ਕਹਿੰਦੇ ਨਜ਼ਰ ਆਉਂਦੇ ਨੇ ਕਿ ਇਸ ਤਰੀਕੇ ਦੀ ਆਹ ਪਾਲਿਸੀ ਹੈ, ਲਿਖਿਆ ਜਾਂਦਾ ਕਿ ਇਹ ਚੀਜ਼ਾਂ ਇੱਥੇ ਆ ਸਕਦੀਆਂ ਨੇ, ਉਹ ਚੀਜ਼ਾਂ ਨਹੀਂ ਆ ਸਕਦੀਆਂ। ਇਹਨਾਂ ਦਾ ਕਹਿਣਾ ਕਿ ਅਗਰ ਜੇ ਇਹ ਚੀਜ਼ਾਂ ਨੇ ਬੈਲਟ ਉਤਾਰੀ ਜਾ ਸਕਦੀ ਹੈ, ਚੈਨੀ ਉਤਾਰੀ ਜਾ ਸਕਦੀ ਹੈ, ਪਰ ਜੇ ਕੜਾ ਇਹਦੀ ਗੱਲ ਆਉਂਦੀ ਹੈ ਤਾਂ ਕੜਾ ਨਹੀਂ ਉਤਾਰਿਆ ਜਾ ਸਕਦਾ। ਇਹਨਾਂ ਦੇ ਵੀ ਕਹਿ ਦਿੱਤਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਕਹਿਣਗੇ ਕਿ ਪੱਗਾਂ ਲਾ ਦਿਉ, ਜਿਹੜੀ ਮੁਸਲਮਾਨ ਦੀ ਟੋਪੀ ਲਾ ਦਿਉ, ਜਿਨੇ ਉਹ ਲਾ ਦਿਉ। ਇਸ ਤਰੀਕੇ ਦੇ ਜਿਹੜੇ ਸਵਾਲ ਚੁੱਕੇ ਨੇ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰ ਦਿਓ। ਕੈਮਰੇ ਸਹਿਯੋਗ ਦੇ ਸੀ ਸ਼ਿਵਾ, ਧੰਨਵਾਦ।